ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੇਸਨ ਦਾ ਸ਼ੀਰਾ। ਇਹਨੂੰ ਆਪਾਂ ਬੇਸਨ ਦਾ ਦੁੱਧ ਵੀ ਕਹਿ ਦਿੰਦੇ ਹਾਂ। ਇਹ ਆਪਣੀ ਬੋਡੀ ਵਾਸਤੇ ਬਹੁਤ ਹੀ ਹੈਲਦੀ ਹੁੰਦਾ ਹੈ। ਜੇ ਤੁਹਾਨੂੰ ਖਾਂਸੀ ਜਾਂ ਜ਼ੁਕਾਮ ਲੱਗਿਆ ਹੋਵੇ ਤਾਂ ਸੌਣ ਤੋਂ ਪਹਿਲਾਂ ਇਹ ਦੁੱਧ ਪੀਓ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫਰਕ ਨਜ਼ਰ ਆਊਗਾ। ਹੁਣ ਆਪਾਂ ਦੇਖਦੇ ਹਾਂ ਇਹਨੂੰ ਬਣਾਉਣਾ ਕਿਸ ਤਰ੍ਹਾਂ ਆ। ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਪਾਵਾਂਗੇ 1 ਚਮਚ ਦੇਸੀ ਘੀ। ਦੇਸੀ ਘਿਓ ਸਿਹਤ ਲਈ ਵਧੀਆ ਹੁੰਦਾ ਆ। ਉੱਦਾਂ ਵੀ ਜ਼ਰੂਰ 1 ਚਮਚਾ ਦਿਨ ਵਿੱਚ ਖਾਣਾ ਚਾਹੀਦਾ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ ਤਾਂ ਘਿਓ ਨੂੰ ਚੰਗੀ ਤਰ੍ਹਾਂ ਤੁਸੀਂ ਮੈਲਟ ਕਰ ਲੈਣਾ ਆ। ਜਦ ਘਿਓ ਚੰਗੀ ਤਰ੍ਹਾਂ ਮੈਲਟ ਹੋ ਜਾਵੇ ਉਹਦੇ ਵਿੱਚ ਆਪਾਂ ਪਾਵਾਂਗੇ 1 ਚਮਚਾ ਬੇਸਨ ਦਾ। ਬੇਸਨ ਪਾ ਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰਨਾ ਆ ਤਾਂ ਕਿ ਇਹਦੇ ਵਿੱਚ ਗੰਢਾ ਨਾ ਬਣਨ। ਦੇਖੋ ਤੁਸੀਂ ਚੰਗੀ ਤਰ੍ਹਾਂ ਨੂੰ ਲਗਾਤਾਰ ਮਿਕਸ ਕਰਦੇ ਰਹਿਣਾ ਆ ਘਿਓ ਦੇ ਵਿੱਚ। ਚੰਗੀ ਤਰ੍ਹਾਂ ਜੋ ਵੀ ਵਿੱਚ ਗੰਢਾਂ ਤੁਹਾਨੂੰ ਦਿਖਦੀਆਂ ਆ ਉਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਓ, ਘਿਓ ਦੇ ਵਿੱਚ ਰਲਾ ਲਓ। ਹੁਣ ਇਹਨੂੰ ਆਪਾਂ ਉਦੋਂ ਤੱਕ ਭੁੰਨਣਾ ਆ ਜਦੋਂ ਤੱਕ ਇਹਦਾ ਰੰਗ ਡਾਰਕ ਬਰਾਊਨ ਨਾ ਹੋ ਜਾਵੇ। ਇਹਨੂੰ ਆਪਾਂ ਗਾੜਾ ਬਰਾਊਨ ਰੰਗ ਦਾ ਕਰਨਾ ਆ, ਚੰਗੀ ਤਰ੍ਹਾਂ ਭੁੰਨਣਾ ਆ ਤਾਂ ਕਿ ਇਹਦਾ ਕੱਚੇ ਦਾ ਸਵਾਦ ਨਾ ਆਵੇ ਬਾਅਦ ਚ ਦੁੱਧ ਵਿੱਚ। ਆ ਦੇਖੋ ਹੁਣ ਇਹ ਚੰਗੀ ਤਰ੍ਹਾਂ ਆਪਣਾ ਬੇਸਨ ਜਿਹੜਾ ਆ ਉਹ ਭੁੱਜ ਗਿਆ ਹੋਇਆ ਆ। ਰੰਗ ਦੇਖੋ ਇਹਦਾ ਗਾੜਾ ਬਰਾਊਨ ਰੰਗ ਹੋ ਗਿਆ ਆ। ਜਦੋਂ ਇਦਾਂ ਦਾ ਰੰਗ ਹੋ ਜਾਵੇ ਤਾਂ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੁੱਧ। ਦੁੱਧ ਥੋੜਾ ਥੋੜਾ ਕਰਕੇ ਪਾਵਾਂਗੇ ਤਾਂ ਕਿ ਇਹਦੇ ਵਿੱਚ ਗੰਢਾ ਨਾ ਪੈ ਜਾਣ। ਥੋੜਾ ਜਿਹਾ ਪਾ ਕੇ ਪਹਿਲਾਂ ਆ ਦੇਖੋ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ ਤਾਂ ਕਿ ਵਿੱਚ ਕੋਈ ਗੰਢ ਨਾ ਰਹਿ ਜਾਵੇ। ਚੰਗੀ ਤਰ੍ਹਾਂ ਹਿਲਾ ਕੇ ਆ ਦੇਖੋ ਉਸ ਤੋਂ ਬਾਅਦ ਜਿਹੜਾ ਆਪਾਂ ਬਚਿਆ ਹੋਇਆ ਦੁੱਧ ਆਪਣਾ ਸਾਰਾ ਵਿੱਚ ਪਾ ਦੇਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਹਲਦੀ। ਹਲਦੀ ਉਦਾਂ ਵੀ ਸਿਹਤ ਲਈ ਵਧੀਆ ਹੁੰਦੀ ਹੈ, ਖਾਣੀ ਚਾਹੀਦੀ ਹੈ। ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਪਣੇ ਡਰਾਈ ਫਰੂਟ। ਤੁਸੀਂ ਜਿਹੜੇ ਵੀ ਡਰਾਈ ਫਰੂਟ ਪਾਉਣਾ ਚਾਹੋ ਤੁਸੀਂ ਪਾ ਸਕਦੇ ਹੋ। ਬਦਾਮ, ਕਾਜੂ, ਪਿਸਤਾ। ਮੇਰੇ ਕੋਲੇ ਬਦਾਮ, ਕਾਜੂ, ਪਿਸਤਾ ਹੈਗੇ ਸੀਗੇ ਤਾਂ ਮੈਂ ਛੋਟੇ ਛੋਟੇ ਕੱਟ ਕੇ ਵਿੱਚ ਪਾ ਦਿੱਤੇ ਹੋਏ ਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚਾ ਖਸਖਸ ਦਾ। ਮੇਰੇ ਕੋਲੇ ਕਾਲੀ ਖਸਖਸ ਸੀ ਤਾਂ ਮੈਂ ਉਹੀ ਪਾ ਲਈ। ਤੁਹਾਡੇ ਕੋਲ ਅਗਰ ਕਾਲੀ ਹੈ ਜਾਂ ਚਿੱਟੀ ਹੈ ਤੁਸੀਂ ਕੋਈ ਵੀ ਪਾ ਸਕਦੇ ਹੋ। ਇਹਦੇ ਨਾਲ ਦੁੱਧ ਵੀ ਹੋਰ ਸਵਾਦ ਲੱਗੂਗਾ ਤੇ ਖਸਖਸ ਵੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ ਵਿੱਚ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਖੰਡ। ਤੁਸੀਂ ਖੰਡ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਜੇ ਤੁਸੀਂ ਖੰਡ ਨਹੀਂ ਖਾਂਦੇ ਤਾਂ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ ਵਿੱਚ। ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਆਪਾਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਬੋਇਲ ਕਰ ਲਵਾਂਗੇ। ਜਦੋਂ ਇਹਨੂੰ ਇੱਕ ਉਬਾਲਾ ਆ ਜਾਵੇ ਤੁਸੀਂ ਗੈਸ ਬੰਦ ਕਰ ਦਿਓ। ਆ ਦੇਖੋ ਚੰਗੀ ਤਰ੍ਹਾਂ ਬੋਇਲ ਆ ਗਿਆ ਆ। ਜਦ ਬੋਇਲ ਆ ਜਾਵੇ ਤੁਸੀਂ ਗੈਸ ਬੰਦ ਕਰ ਦਿਓ ਤੇ ਆਪਣਾ ਬੇਸਨ ਦਾ ਸ਼ੀਰਾ ਬਣ ਕੇ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ।